ਕਿਹਾ ਸੀਗਾ ਕਿ ਸੁੱਖਾ ਮੈਨੂੰ ਅਕਸਰ ਕਿਹਾ ਕਰਦਾ ਸੀ ਕਿ ਇਹ ਰਸਤਾ ਬਹੁਤ ਹੀ ਜ਼ਿਆਦਾ ਮਤਲਬ ਕਿ ਔਖਾ ਉਲਝਣਾ ਭਰਿਆ ਅਤੇ ਸਾਨੂੰ ਆਪਣੀ ਜ਼ਿੰਦਗੀ ਨੂੰ ਹੁਣ ਮੈਂ ਵੀਰ ਜੀ ਕੁਝ ਆਪਣੀ ਲਾਈਫ ਨੂੰ ਬਦਲਣਾ ਚਾਹੁੰਦਾ। ਲਾਸਟ ਟਾਈਮ ਇਹੀ ਮੈਨੂੰ ਕਹਿੰਦਾ ਰਿਹਾ ਕਿ ਸ਼ੁਰੂਆਤ ਦਾ ਤਾਂ ਪਤਾ ਲੱਗਾ ਨਹੀਂ ਪਰ ਹੁਣ ਵਾਪਸ ਮੁੜਨਾ ਬਹੁਤ ਔਖਾ ਗਿਆ। ਲਾਸਟ ਟਾਈਮ ਮੈਂ ਉਹਨਾਂ ਦਾ ਇਹ ਦੇਖਿਆ ਕਿ ਉਹ ਮਤਲਬ ਕਿ ਬੜਾ ਪਰੇਸ਼ਾਨੀ ਵਿੱਚ ਸੀਗਾ ਔਰ ਅਕਸਰ ਮੈਨੂੰ ਕਿਹਾ ਕਰਦਾ ਸੀ ਕਿ ਇੱਕ ਦਿਨ ਅਸੀਂ ਗੋਲੀ ਨਾਲ ਵੀ ਮਾਰ। ਸਤਿ ਸ਼੍ਰੀ ਅਕਾਲ, ਨਮਸਕਾਰ, NRI TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ ਅਤੇ ਮੈਂ ਹਰਸ਼ਪਾਲ ਸਿੰਘ। ਅਜੋਕੇ ਦੌਰ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਗੱਲ ਕਰੀਏ ਤਾਂ ਸਭ ਤੋਂ ਮੁੱਦਾ ਗਰਮਾਇਆ ਹੋਇਆ ਅਗਰ ਤਾਂ ਉਹ ਗੈਂਗਸਟਰਾਂ ਦੀਆਂ ਫਿਲਮਾਂ ਨੂੰ ਲੈ ਕੇ ਹੈ। ਸੁੱਖ ਕਾਲਮਾ ਦੀ ਫਿਲਮ ਆ ਰਹੀ ਹੈ ਸ਼ੂਟਰ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੇ ਵਿਰੋਧ ਉੱਠ ਰਹੇ ਨੇ। ਅਗਰ ਥੋੜ੍ਹੀ ਜਿਹੀ ਪਿਛੋਕੜ ਸਮੇਂ ਦੇ ਵਿੱਚ ਝਾਤ ਮਾਰੀ ਜਾਵੇ ਤਾਂ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਸੀ ਜਦੋਂ ਭਟਕਦੇ ਸੀ ਤਾਂ ਅਕਸਰ ਡਾਕੂ ਜਾਂ ਬਲੈਕੀਏ ਬਣ ਜਾਂਦੇ ਸੀਗੇ, ਬਦਮਾਸ਼ ਬਣ ਜਾਂਦੇ ਸੀ। ਪਰ ਨਾਲ ਨਾਲ ਉਹਨਾਂ ਸਮਿਆਂ ਦੇ ਵਿੱਚ ਕ੍ਰਾਂਤੀਕਾਰੀ ਯੋਧੇ ਵੀ ਪੈਦਾ ਹੋਏ ਔਰ ਉਹ ਨੌਜਵਾਨ ਜਿਹੜੇ ਦੇਸ਼ ਭਗਤ ਵੀ ਪੈਦਾ ਹੋਏ ਔਰ ਉਹ ਨੌਜਵਾਨਾਂ ਨੇ ਹੱਸ ਹੱਸ ਕੇ ਦੇਸ਼ ਦੀ ਆਜ਼ਾਦੀ ਲਈ ਫਾਂਸੀ ਦੇ ਰੱਸੇ ਵੀ ਚੁੰਮੇ। ਫਿਰ ਪੰਜਾਬ ਦੇ ਵਿੱਚ ਇੱਕ ਲਹਿਰ ਉੱਠੀ, ਖਾੜਕੂਵਾਦ ਦੀ ਲਹਿਰ। ਉਸ ਲਹਿਰ ਦੀ ਗੱਲ ਕਰੀਏ ਤਾਂ ਉਸ ਲਹਿਰ ਦੇ ਵਿੱਚ ਖਾੜਕੂ ਪੈਦਾ ਹੋਏ ਔਰ ਉਹਦੇ ਨਾਲ ਨਾਲ ਕਈ ਤਾਂ ਖਾੜਕੂ ਬਣੇ ਨੌਜਵਾਨ ਔਰ ਕਈ ਅੱਤਵਾਦੀ ਬਣ ਗਏ। ਤਕਰੀਬਨ ਡੇਢ ਦਹਾਕੇ ਪਹਿਲਾਂ ਪੰਜਾਬ ਦੇ ਵਿੱਚ ਇੱਕ ਨਵਾਂ ਕਲਚਰ ਉੱਠਿਆ, ਉਸ ਕਲਚਰ ਦਾ ਨਾਂ ਸੀ ਗੈਂਗਸਟਰ। ਇਹ ਲਹਿਰ ਉੱਠਦੀ ਹੈ ਔਰ ਇਸ ਲਹਿਰ ਦੇ ਵਿੱਚ ਕੀ ਹੈ ਕਿ ਜਿਹੜਾ ਪੰਜਾਬ ਦਾ ਭਟਕਿਆ ਹੋਇਆ ਨੌਜਵਾਨ ਹੈ ਔਰ ਨੌਜਵਾਨ ਗੈਂਗਸਟਰ ਬਣਨ ਦੇ ਵਿੱਚ ਆਪਣੀ ਦਿਲਚਸਪੀ ਦਿਖਾਉਂਦੇ ਨੇ, ਗੈਂਗਸਟਰ ਬਣਦੇ ਨੇ, ਕਈ ਮਾਫੀਆ ਬਣਦੇ ਨੇ, ਕੁਝ ਮਾਰੇ ਜਾਂਦੇ ਨੇ, ਕੁਝ ਜੇਲ੍ਹਾਂ ਦੇ ਵਿੱਚ ਡੱਕੇ ਜਾਂਦੇ ਨੇ, ਕੁਝ ਆਪਸੀ ਗੁੱਟਬਾਜ਼ੀ ਦਾ ਸ਼ਿਕਾਰ ਹੋ ਕੇ ਇੱਕ ਦੂਜੇ ਨੂੰ ਹੀ ਮਾਰ ਦਿੰਦੇ ਨੇ। ਪਰ ਬਹੁਤ ਸਾਰੇ ਸਮਾਜ ਐਸੇ ਗੈਂਗਸਟਰ ਵੀ ਹੈ ਜਿਹੜੇ ਗੈਂਗਸਟਰ ਸਮਾਜ ਸੇਵਾ ਦੇ ਵਿੱਚ ਆ ਗਏ, ਰਾਜਨੀਤੀ ਦੇ ਵਿੱਚ ਆ ਗਏ ਔਰ ਆਪਣੀ ਇਸ ਵੇਲੇ ਸਾਦਗੀ ਭਰੀ ਲਾਈਫ ਜੀ ਰਹੇ, ਸਮਾਜ ਸੇਵਾ ਦੇ ਕੰਮ ਕਰਕੇ ਸਮਾਜ ਸੇਵਕ ਬਣ ਕੇ ਉਹ ਮਿਸਾਲ ਬਣ ਰਹੇ ਨੇ ਬਹੁਤ ਵੱਡੀ ਸਮਾਜ ਦੇ ਵਾਸਤੇ ਕਿ ਕੋਈ ਜ਼ਰੂਰੀ ਨਹੀਂ ਹੈ ਕਿ ਕੋਈ ਭਟਕਿਆ ਹੋਇਆ ਸਿੱਧੇ ਰਸਤੇ 'ਤੇ ਨਹੀਂ ਆ ਸਕਦਾ ਆ ਜਾਂਦਾ। ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਸੋ ਐਸੇ ਸਮਾਜ ਸੇਵੀ ਜੋ ਸਾਡੇ ਨਾਲ ਮੌਜੂਦ ਨੇ, ਗੁੱਗੂ ਜੀ ਨਵਤੇਜ ਸਿੰਘ ਉਰਫ ਗੁੱਗੂ ਡੌਨ, ਸਵਾਗਤ ਹੈ ਜੀ ਤੁਹਾਡਾ NRI TV 'ਤੇ। ਹਾਂਜੀ, ਸਾਰੇ TV ਨੂੰ ਦੇਖ ਰਹੇ, NRI TV ਨੂੰ ਦੇਖ ਰਹੇ, ਜਿੰਨੇ ਵੀ ਸਾਰੇ ਵੀਰਾਂ ਨੂੰ, ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਇਹ ਮਿਸਾਲ ਬਣੇ ਨੇ ਉਹਨਾਂ ਨੌਜਵਾਨਾਂ ਦੇ ਲਈ ਜਿਹੜੇ ਨੌਜਵਾਨ ਇਹ ਸੋਚਦੇ ਨੇ ਕਿ ਗੈਂਗਸਟਰ ਦੀ ਲਾਈਫ ਬਹੁਤ ਵਧੀਆ ਹੈ। ਪਰ ਮੈਂ ਜ਼ਿਕਰ ਕਿਉਂ ਕਰ ਰਿਹਾ ਕਿਉਂਕਿ ਅਕਸਰ ਅਸੀਂ ਕਿਸੇ ਆਮ ਬੰਦੇ ਦੇ ਕੋਲੋਂ ਗੈਂਗਸਟਰ ਦੀ ਪਰਿਭਾਸ਼ਾ ਪੁੱਛੀਏ ਜਾਂ ਗੈਂਗਸਟਰ ਦੀ ਲਾਈਫ ਬਾਰੇ ਪੁੱਛੀਏ ਤਾਂ ਉਹ ਅੰਦਾਜ਼ੇ 'ਤੇ ਦੱਸ ਸਕਦਾ, ਪਰ ਇਹਦੀ ਹਕੀਕਤ ਕੀ ਹੈ ਉਹੀ ਦੱਸ ਸਕਦਾ ਜਿਹੜਾ ਇਸ ਰਸਤੇ 'ਤੇ ਚੱਲਿਆ ਹੋਵੇ। ਬਹੁਤ ਸਾਰੀਆਂ ਫਿਲਮਾਂ ਪੁਰਾਤਨ ਸਮਿਆਂ ਦੀ ਗੱਲ ਕਰੀਏ ਤਾਂ ਡਾਕੂਆਂ 'ਤੇ ਵੀ ਬਣੀਆਂ ਨੇ, ਬਲੈਕੀਆਂ 'ਤੇ ਵੀ ਬਣੀਆਂ ਨੇ, ਬਦਮਾਸ਼ਾਂ 'ਤੇ ਵੀ ਬਣੀਆਂ ਨੇ, ਕ੍ਰਾਂਤੀਕਾਰੀ ਅਤੇ ਸ਼ਹੀਦਾਂ ਦੇ ਉੱਪਰ ਵੀ ਬਣੀਆਂ ਨੇ, ਖਾੜਕੂਆਂ 'ਤੇ ਵੀ ਬਣੀਆਂ ਨੇ, ਪਰ ਹੁਣ ਫਿਲਮਾਂ ਗੈਂਗਸਟਰਾਂ 'ਤੇ ਬਣ ਰਹੀਆਂ ਨੇ, ਸੁੱਖ ਕਾਲਮਾਂ 'ਤੇ ਬਣ ਰਹੀ ਹੈ। ਸੋ ਇਹ ਫਿਲਮ ਨੂੰ ਲੈ ਕੇ ਬਹੁਤ ਸਾਰੇ ਸਮਾਜ ਦੇ ਕੁਛ ਚਿੰਤਤ ਵਰਗ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹ ਫਿਲਮ ਜੇਕਰ ਬਣਦੀ ਹੈ ਤਾਂ ਉਹ ਫਿਲਮ ਸਮਾਜ ਦੇ ਲਈ ਹਾਨੀਕਾਰਕ ਹੋ ਸਕਦੀ ਹੈ, ਨੌਜਵਾਨ ਭਟਕ ਸਕਦਾ ਹੈ। ਸੋ ਇਸੇ ਗੰਭੀਰ ਮੁੱਦੇ ਦੇ ਉੱਤੇ, ਬੜਾ ਗੰਭੀਰ ਵਿਸ਼ਾ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਸਾਬਕਾ ਗੈਂਗਸਟਰ ਗੁੱਗੂ ਡੌਨ ਮੌਜੂਦਾ ਹਿਊਮਨਿਟੀ ਸੰਸਥਾ ਚਲਾ ਰਹੇ ਨੇ, ਨਵਤੇਜ ਹਿਊਮਨਿਟੀ ਕਲੱਬ ਬਟਾਲਾ ਦੇ ਵਿੱਚ, ਬਹੁਤ ਵੱਡੀ ਸੰਸਥਾ ਹੈ, ਗਰੀਬਾਂ ਦੇ ਮਸੀਹਾ ਦੇ ਤੌਰ 'ਤੇ ਜਾਣੇ ਜਾਂਦੇ ਨੇ ਨਵਤੇਜ ਸਿੰਘ। ਨਵਤੇਜ ਜੀ, ਮੇਰਾ ਪਹਿਲਾ ਸਵਾਲ ਹੈ ਕਿ ਇਹ ਜੋ ਫਿਲਮਾਂ ਦਾ ਦੌਰ ਚੱਲ ਰਿਹਾ, ਲੋਕਾਂ ਨੂੰ ਇਤਰਾਜ਼ ਹੈ ਕਿ ਗੈਂਗਸਟਰਾਂ 'ਤੇ ਫਿਲਮ ਜਿਹੜੀ ਹੈ ਉਹਦੇ ਨਾਲ ਸਮਾਜ 'ਤੇ ਬੁਰਾ ਅਸਰ ਪਏਗਾ, ਅਗਰ ਸੁੱਖ ਕਾਲਮਾਂ ਦੀ ਫਿਲਮ ਸ਼ੂਟਰ ਰਿਲੀਜ਼ ਹੁੰਦੀ ਹੈ ਤਾਂ ਇਹਦੇ ਨਾਲ ਨੌਜਵਾਨਾਂ ਦਾ ਭਟਕਣਾ ਲਾਜ਼ਮੀ ਹੈ, ਤੁਸੀਂ ਕੀ ਕਹਿੰਦੇ ਹੋ? ਦੇਖੋ, ਮੈਂ ਇਸ ਚੀਜ਼ 'ਤੇ ਜਿਹੜੀ ਪਿਕਚਰ ਸੁੱਖਾ ਕਾਹਲਵਾਂ 'ਤੇ ਬਣ ਰਹੀ ਆ ਜੀ, ਮੈਨੂੰ ਪਤਾ ਲੱਗਾ ਕਿ ਬਣ ਚੁੱਕੀ ਹੈ, ਹਾਂਜੀ ਰਿਲੀਜ਼ 'ਤੇ ਹੈ। ਹਾਂਜੀ, ਮੈਂ ਸੁੱਖਾ ਇੱਕ ਬੜਾ ਹੀ ਸੂਝਵਾਨ ਨੌਜਵਾਨ ਸੀ, ਮੈਂ ਕਪੂਰਥਲਾ ਜੇਲ੍ਹ ਦੇ ਵਿੱਚ, ਜਲੰਧਰ ਜੇਲ੍ਹ ਦੇ ਵਿੱਚ ਉਹ ਮੇਰੇ ਨਾਲ, ਬਿਲਕੁਲ ਮੇਰੇ ਕਮਰੇ ਦੇ ਨਾਲ ਹੀ ਸੀਗਾ। ਠੀਕ ਹੈ। ਕੋਈ ਸਮਾਂ ਇਹ ਆ ਗਿਆ ਸੀਗਾ ਕਿ ਸੁੱਖਾ ਮੈਨੂੰ
अक्सर क्या करता सी कि ये रस्ता बहुत ही ज़्यादा मतलब कि औखा उलझना भरिया ते हानू अपनी जिंदगी नू हुण मैं वीर जी कुछ अपनी लाइफ नू बदलना चाहुंदा क्योंकि जिहड़ा केड़ी सन दी गल है ये 2014 दी गल है। अच्छा हाँ जी 2013-14 दे करीब और उहदा जिहड़ा सुखे दा ब्रदर सीगा उहदी भी सोसाइटी कुल मिला के सारी ही मतलब कि पूरी तरह लड़ाइयां झगड़िया च और काफ़ी मतलब गैंगस्टर दा परछावा उत्ते भी सी कह लिए। हाँ जी हाँ जी, जी। पूरा दोनों ब्रदर सीगे और बड़ी ही लास्ट टाइम मैं उन्हों का यह देखिया कि वह मतलब कि बड़ा परेशानी में सीगा और अक्सर मैं क्या करता है कि एक दिन असी गोली नाल ही मरना है ये आखिरी समय दिया मेरे नाल जिहड़ियां गल्लां होईयां ने अपने भरा नूं लैके बहुत चिंतित सी पर अजकल मतलब चलो अगर उस पिक्चर दे विच इह चीज़ां नूं दिखाया जांदा कि एक गैंगस्टर जदों बनता है वो किवें बनता है जिवें कोई माँ दे पेट चों नहीं पैदा हुंदा कोई भी आ मान लो कोई देश विरोधी आ जां कोई मतलब कि संत आ जां कोई आम इंसान आ जां कोई गैंगस्टर आ कोई भी मतलब उन्हूं एक समाज दी रंगत ही चढ़दी है जां कुछ जिंदगी च इदां दे इंसीडेंट हो जांदे ने कि बंदा इन्हां रस्तियां वल नूं तुर पैंदा। बिल्कुल पर गुगू जी आपां क्योंकि सवाल तुहाडे कोल असीं लवांगे अगे है नहीं सवाल जो तुसीं सुख कालवां दे नाल जो समां बिताया है जिहड़े यादां दे पल ने जो सुख कालवां नाल बीते ने उहदे सुभाअ दी गल कर रहे सी तुसीं उह मतलब अयाश किस्म दा इंसान सी किस तरह दा इंसान तुहानूं लगा या वो दे मकसद की सी गैंगस्टर बनने पिछे उन्हें कारण की दसिया और गैंगस्टर बनया किवें ये किवें दसिया। देखो मैं जो मैं समझदा हाँ कि कितें ना कितें नौजवान जो कॉलेजिएट लाइफ च हुंदे ने वो कितें ना कितें थोड़ा जिहा सहरत बल्ले बल्ले विच आ जांदे ने जां माड़ी जी कोई गलबात हुंदी आ ते लोक भी बड़ा उठाउंदे ने चुकदे ने कि पिंडां दे विच कि फलाना बंदा फलाने ने इदां कर दित्ता पंप देना जिहड़ा असीं पंजाबी विच कहिंदे पंप दे दित्ते पंप दे दिंदे ने हवा बहुत ज़्यादा लोग दिंदे ने हालांकि अगर कोई बंदा चंगे काम करे कोई नेक काम करे तो उन्होंने इन्ना ज़्यादा नहीं उठाया जाता साडे समाज च जिन्ना कि मतलब इहोजी मारधाड़ वाली लाइफ में ज़्यादा नौजवान शिकार हो जाते हैं। मैं अक्सर हूँ भी बड़े नौजवान समझ क्योंकि अं इन्ह चीज़ों निकल के आए हैं पर सुख कालवां दी गल करां मैं बिल्कुल बिल्कुल सुख का जिक्र करिए आपां कि सुखे नाल उन्हें अपनी लाइफ का टर्निंग पॉइंट की दसिया कि एक आम इंसान तो पढ़िया लिखा नौजवान हथियार चकद अगर गैंगस्टर लाइफ की गल करोगे तो हर एक की लाइफ सेम यही क्योंकि जिन्ना कहीं क्योंकि यह जिंदगी चो निकले हुए हैं कि कार नहीं है मतलब कोई एक बंदे वास्ते या सुखे कहवे वास्ते कोई वखरा कारण नहीं है जिन्हें भी नौजवान रस्ते तो भटके भटके ने कारण एक ही है कि एक समाज के विच इस चीज़ को बड़ा बढ़ावा दिता जाता है लोग बल्ले बल्ले करते ने कि मतलब कि फलाना बंदा उन्हें इदा करता मतलब इदा कर दिता और उस तो बाद पॉलिटिक्स जी पॉलिटिक्स लीडर भी बंदे नूं वरतना शुरू कर देंगे ने जो बंदे का नाम कितना कितने चर्चा का भी सब आता क्योंकि लोग जुड़ते हैं समाज का काफ़ी हिस्सा जोड़ा हों नौजवानों का वो नाल जुड़ जाता है और इलैक्शन के वरत्या भी जाता कि कित बूथ नहीं लग रहा कि फलाने फलाना ग्रुप जोड़ा वो दूजी पार्टी रल गया उन्होंने डरावना धमका और उस तो बाद रोल आ जाता पुलिस का पुलिस भी नजायज केस पाने शुरू कर दी फिर जो कि बंदा उस लीडर के नालों टुटदा दूजी पार्टी ज्वाइन करता या दूसरे जुड़ता फिर वो लीडर खुंदक चा के पुलिस की वरतों करके बंदे ते नजायज केस भी बना के पाए जाते हैं जितों फिर मैं उत्थे तुहानूं जरूर दसांगा उत्थों वापस मुड़ना मुश्किल हो जाए और सुखे कालवां भी लास्ट टाइम यही मैं कहता रहा कि शुरुआत का तो पता लगा नहीं पर हुण वापस मुड़ना बहुत औखा हो गया वीर जी पर मैं अपने सारे केस मका के अपने परिवार च जाके अपने माता पिता की सेवा करनी अपना मेरा जिहड़ा उन्हां दा ब्रदर सीगा वो थोड़ा जिहा बहुत ही ज़्यादा उन्हां दी सोसाइटी जिहड़ी गलत हो चुकी है जिदा थोड़ा जिहा इंटॉक्सीकेंट ड्रग्स वगैरह भी और वो बहुत ज़्यादा चिंतित सीगा लास्ट बार जदों 4-5 दिन पहला मेरी फोन ते गल हुई उन्हां नाल ते उदों भी वो बहुत चिंतित सीगा। हाँ जी गुगू जी फिर बहुत ज़्यादा जिहड़ा कहां तां तुहाडी क्लोजता रही है मित्रता रही है नेड़ता रही है सुखे कालवां दे नाल
ਤੁਹਾਨੂੰ ਜਿਹੜੀ ਉਹਨੇ ਆਪਣੀ ਮੌਤ ਦਾ ਅੰਦਾਜ਼ਾ ਸੀ, ਜਿਵੇਂ ਉਹਨੂੰ ਪਤਾ ਸੀ, ਜਿਵੇਂ ਤੁਸੀਂ ਦੱਸਿਆ ਕਿ ਉਹਨੂੰ ਲੱਗਦਾ ਸੀ ਕਿ ਹੁਣ ਗੋਲੀ ਹੀ ਉਹਦਾ ਅੰਤ ਹੈ। ਅਕਸਰ ਮੈਨੂੰ 2-3 ਵਾਰ ਕਹਿ ਚੁੱਕਾ ਸੀਗਾ ਕਿ ਮੈਂ ਇੱਕ ਦਿਨ ਵੀਰ ਜੀ ਗੋਲੀ ਦੇ ਨਾਲ ਹੀ ਮਰਨਾ। ਪਰ ਇਹ ਮੈਂ ਜਿਗਰਾ ਵਾ ਸੀ ਕਿ ਗੋਲੀ ਕਿਹਦੀ ਹੋਏਗੀ, ਪੁਲਿਸ ਦੀ ਹੋਏਗੀ ਜਾਂ ਕਿਸੇ ਵਿਰੋਧੀ ਧੜੇ ਦੀ, ਇਹ ਵੀ ਉਹਨੇ ਜ਼ਿਕਰ ਤਾਂ ਕੀਤਾ ਹੋਏਗਾ ਵੀ ਇਹ ਗੋਲੀ ਕਿਹਦੀ ਹੋ ਸਕਦੀ। ਨਹੀਂ, ਉਹਨਾਂ ਦਾ ਆਪਸ ਵਿੱਚ ਜਿਹੜਾ ਉਹਨਾਂ ਦਾ ਆਪਣਾ ਹੀ ਗਰੁੱਪ ਸੀਗਾ, ਉਹ ਜਿਹੜੇ 10-15 ਨੌਜਵਾਨ ਸੀਗੇ ਪਹਿਲਾਂ ਇਕੱਠੇ ਹੀ ਸੀਗੇ, ਬਾਅਦ 'ਚ ਉਹਨਾਂ ਦਾ ਆਪਸ ਵਿੱਚ ਹੀ ਇੱਕ ਦੂਸਰੇ ਨਾਲ ਵੈਰ ਵਿਰੋਧ ਬਣ ਚੁੱਕਾ ਸੀ ਔਰ ਉਹੀ ਉਹਨੂੰ ਮਤਲਬ ਕਿਤੇ ਨਾ ਕਿਤੇ ਸੁੱਝਦਾ ਸੀਗਾ। ਤੁਹਾਨੂੰ ਨਹੀਂ ਲੱਗਦਾ? ਅਕਸਰ ਉਹਨੇ ਬੜੀ ਵਾਰ ਪੁਲਿਸ ਜੇਲ੍ਹ ਪ੍ਰਸ਼ਾਸਨ ਨੂੰ ਵੀ ਐਪਲੀਕੇਸ਼ਨ ਦਿੱਤੀ ਸੀ ਮੇਰੇ ਸਾਹਮਣੇ ਕਿ ਮੇਰੀ ਸਿਕਿਉਰਿਟੀ ਵਧਾਈ ਜਾਏ, ਮੇਰੀ ਤਰੀਕ ਦੇ ਉੱਤੇ ਗਾਰਦ ਵਧਾਈ ਜਾਏ। ਹਾਂ, ਫਿਰ ਇੱਕ ਦੋ ਵਾਰ ਉਹ ਗਾਰਦ ਤੋਂ ਆਇਆ ਵੀ ਆ ਔਰ ਆ ਕੇ ਵੀ ਉਹਨੇ ਮੈਨੂੰ ਕਿਹਾ ਕਿ ਮੇਰੀ ਗਾਰਦ ਨਾ ਘਟਾ ਦਿੱਤੀ ਆ ਔਰ ਮੈਂ ਭਾਜੀ ਕਿੱਦਾਂ ਆਪਣੀ ਗਾਰਦ ਨੂੰ ਵਧਾਵਾਂ, ਮੈਂ ਕਿੱਥੇ ਐਪਲੀਕੇਸ਼ਨ ਲਗਾਵਾਂ। ਕਿਤੇ ਨਾ ਕਿਤੇ ਉਹ ਚਿੰਤਿਤ ਸੀਗਾ। ਤੁਹਾਨੂੰ ਲੱਗਦਾ ਹੈ ਕਿ ਉਹ ਬੇਸ਼ੱਕ ਮਾਰਿਆ ਉਹਦੇ ਸਾਥੀਆਂ ਨੇ ਸੀ, ਪਰ ਇਹਦੇ ਵਿੱਚ ਕਿਤੇ ਜਿਹੜੀ ਭੂਮਿਕਾ ਹੈ, ਕਿਤੇ ਤੁਹਾਨੂੰ ਸੰਦਿਗਧ ਸ਼ੱਕ ਦੇ ਘੇਰੇ 'ਚ ਪੁਲਿਸ ਜਾਂ ਰਾਜਨੀਤੀ ਦੋਨੋਂ ਆਉਂਦੀਆਂ ਨੇ ਕਿ ਜਾਂ ਨਹੀਂ ਆਉਂਦੀਆਂ? ਇਹ ਦੇਖੋ, ਇਹ ਆਮ ਸਮਾਜ 'ਚ ਗੱਲਾਂ ਫੈਲ ਜਾਂਦੀਆਂ ਨੇ, ਪਰ ਇਹ ਗੱਲ ਬਿਲਕੁਲ ਗਲਤ ਆ ਕਿ ਕਿਸੇ ਉੱਦਾਂ ਇਹ ਆ ਕਿ ਜਿਹਨਾਂ ਲੋਕਾਂ ਨੇ ਮਤਲਬ ਸੁੱਖੇ ਦਾ ਮਰਡਰ ਕੀਤਾ ਉਹਨਾਂ ਲੋਕਾਂ ਨੂੰ ਹਵਾ ਜ਼ਰੂਰ ਹੋ ਸਕਦੀ ਆ, ਸਹਿ ਜ਼ਰੂਰ ਹੋ ਸਕਦੀ ਆ ਕਿਸੇ ਪੋਲੀਟਿਕਸ ਲੀਡਰ ਦੀ ਜਾਂ ਕਿਸੇ ਪੁਲਿਸ ਅਫਿਸਰ ਦੀ ਵੀ ਹੋ ਸਕਦੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਕੋਈ ਵੀ ਪੋਸੀਬਲ ਇੰਪੋਸੀਬਲ ਕੁਝ ਵੀ ਨਹੀਂ ਹੁੰਦਾ, ਬਿਲਕੁਲ। ਪਰ ਕਾਰਨ ਵੀ ਇਹ ਹੈ ਕਿ ਉਹ ਮਤਲਬ ਇੱਦਾਂ ਦੀ ਉਹਨੇ ਮੇਰੇ ਨਾਲ ਕਦੇ ਗੱਲ ਨਹੀਂ ਸੀ ਕੀਤੀ। ਸੁੱਖ ਕਲਵਾਂ ਦੇ ਬਹੁਤ ਸਾਰੇ ਐਸੇ ਰਾਜ਼ ਨੇ ਜਿਹੜੇ ਰਾਜ਼ ਸ਼ਾਇਦ ਆਮ ਦਰਸ਼ਕਾਂ ਨੂੰ ਨਹੀਂ ਸੀ ਪਤਾ, ਪਰ ਸਾਡੇ ਨਾਲ ਸਾਡੇ ਨਵਤੇਜ ਸਿੰਘ ਉਰਫ ਗੁੱਗੂ ਡੌਨ ਜੋ ਸਾਬਕਾ ਗੈਂਗਸਟਰ ਨੇ, ਉਹਨਾਂ ਨੇ ਉਹ ਰਾਜ ਖੋਲ੍ਹੇ ਨੇ ਜਿਹੜੇ ਜੇਲ੍ਹ ਦੀ ਕਾਲ ਕੋਠੜੀ ਦੇ ਅੰਦਰ ਇਹਨਾਂ ਨੇ ਬੈਠ ਕੇ ਸੁੱਖ ਕਾਲਵਾਂ ਦੇ ਨਾਲ ਇਹਨਾਂ ਦੀ ਗੱਲਬਾਤ ਹੁੰਦੀ ਹੈ। ਉਹ ਆਪਣੇ ਦੁੱਖੜੇ ਦੱਸਦਾ, ਇਹਨਾਂ ਨੂੰ ਜ਼ਿੰਦਗੀ ਤੋਂ ਵਾਪਸ ਜਿਉਣ ਦੀ, ਆਪਣੇ ਮਾਤਾ ਪਿਤਾ ਦੀ ਸੇਵਾ ਦੀ ਗੱਲ ਕਰਨ ਦੀ ਗੱਲ ਕਰਦਾ। ਸੋ ਉਸ ਨੌਜਵਾਨ ਸੁੱਖ ਕਾਲਵਾਂ ਨੂੰ ਮੌਤ ਵੀ ਦਿਖਾਈ ਦਿੰਦੀ ਹੈ, ਗੋਲੀ ਵੀ ਦਿਸਦੀ ਹੈ ਵੀ ਉਹ ਕਿਸੇ ਨਾ ਕਿਸੇ ਦਿਨ ਕਿਸੇ ਨਾ ਕਿਸੇ ਗੋਲੀ ਦਾ ਹੀ ਸ਼ਿਕਾਰ ਹੋਏਗਾ, ਉਹਨੂੰ ਆਪਣਾ ਅੰਤ ਵੀ ਪਤਾ ਸੀ। ਚਲੋ, ਖੈਰ ਮੈਂ ਬਾਕੀ ਗੈਂਗਸਟਰਾਂ ਬਾਰੇ ਵੀ ਤੁਹਾਨੂੰ ਦੱਸ ਸਕਦਾ ਕਿਉਂਕਿ ਮੇਰੇ ਨਾਲ ਜੇਲ੍ਹ ਦੇ ਵਿੱਚ ਆ ਰਿਹਾ। ਜ਼ਰੂਰ ਜ਼ਰੂਰ। ਪਰ ਜਿਵੇਂ ਮੈਂ ਸੁੱਖੇ ਵਾਸਤੇ ਬਾਰੇ ਤੁਹਾਨੂੰ ਦੱਸਿਆ ਕਿ ਉਹਦਾ ਆਖਰੀ ਵਿਜ਼ਨ ਕੀ ਸੀਗਾ ਜ਼ਿੰਦਗੀ ਨੂੰ ਲੈ ਕੇ ਜਾਂ ਪਹਿਲਾਂ ਕੀ, ਜਿੱਦਾਂ ਜਦੋਂ ਭਟਕਿਆ ਉਹ ਕਿਵੇਂ ਲਾਈਫ 'ਚੋਂ ਭਟਕਿਆ, ਉਹ ਸਾਰਾ ਮੈਨੂੰ ਪਤਾ। ਅਗਰ ਮੈਂ ਪੂਰੀ ਗੱਲ ਦੱਸਾਂ ਤੇ ਥੋੜੀ ਲੰਬੀ ਹੋ ਜਾਂਦੀ ਹੈ। ਬਿਲਕੁਲ, ਅਸੀਂ ਚਾਹਾਂਗੇ ਕਿਉਂਕਿ ਸੁੱਖ ਕਾਲਵਾਂ ਦੀ ਗੱਲ ਤੁਸੀਂ ਕਰ ਸਕਦੇ ਹੋ। ਹਾਂ ਹਾਂ, ਦੱਸੋ ਤੁਸੀਂ। ਔਰ ਭਟਕਣ ਦਾ ਕਾਰਨ ਇਹ ਹੈ ਕਿ ਚਲੋ ਅਸੀਂ ਇਕੱਠੇ ਨਾਲ, ਇੱਕ ਇੱਕ ਕਮਰਾ ਸਾਡਾ ਨਾਲ ਹੀ ਕਮਰਾ ਇਕੱਠੇ, ਸਾਡੇ ਸੈੱਲ ਜੇਲ੍ਹ ਦੇ ਵਿੱਚ ਇਕੱਠੇ ਸੀਗੇ ਔਰ ਪਿੰਡ ਦੇ ਵਿੱਚ ਹੀ ਆਪਸ ਵਿੱਚ ਸਰਪੰਚ ਦੋਨਾਂ ਪਾਰਟੀਆਂ ਦਾ ਝਗੜਾ ਹੁੰਦਾ, ਕਾਂਗਰਸ ਅਕਾਲੀ ਦਲ ਦਾ ਇੱਟਾ ਰੋੜਾ ਚੱਲਦਾ। ਉਹਦੇ ਵਿੱਚ ਸੁੱਖੇ ਦਾ ਨਾਮ ਵੀ ਆ ਜਾਂਦਾ, 307 ਦਾ ਪੁਲਿਸ ਪਰਚਾ ਕਰ ਦਿੰਦੀ ਹੈ। ਦੇਖੋ, ਸਟਾਰਟਿੰਗ ਤਾਂ ਕਿਤੇ ਨਾ ਕਿਤੇ ਬੰਦੇ ਨੂੰ ਭਟਕਾਉਣ ਵਿੱਚ ਕਿਤੇ ਨਾ ਕਿਤੇ ਸਾਡਾ ਲੀਡਰਾਂ ਦਾ, ਪੁਲਿਸ ਦਾ ਹਾਲਾਤ, ਉਸ ਤੋਂ ਬਾਅਦ ਫਿਰ ਜਿਹੜੀ ਬੰਦਾ ਜਦੋਂ ਇੱਕ ਵਾਰ ਭਟਕ ਜਾਂਦਾ ਫਿਰ ਸਮਾਜ ਹਵਾ ਦੇਣੀ ਸ਼ੁਰੂ ਕਰ ਦਿੰਦਾ। ਰਾਈਟ। ਔਰ ਉਸ ਤੋਂ ਬਾਅਦ ਉਹ ਇੱਕ ਕੇਸ 'ਚ ਜੇਲ੍ਹ 'ਚ ਆਉਂਦਾ, ਉਦੋਂ ਵੀ ਮੈਂ ਜਲੰਧਰ ਜੇਲ੍ਹ 'ਚ ਸੀਗਾ ਜਦੋਂ ਆਇਆ, ਔਰ ਜਿਹੜੀ ਮੈਂ ਗੱਲ ਦੱਸ ਰਿਹਾ ਬਾਅਦ ਜਦੋਂ ਉਹਦੀ ਮਰਡਰ ਹੁੰਦਾ ਉਹਨਾਂ ਦਾ, ਔਰ ਉਦੋਂ ਮੈਂ ਕਪੂਰਥਲਾ ਜੇਲ੍ਹ ਸੀਗੇ, ਜਲੰਧਰ ਜੇਲ੍ਹ ਤਬਦੀਲ ਹੋ ਗਈ ਸੀ ਕਪੂਰਥਲਾ ਜੇਲ੍ਹ 'ਚ, ਔਰ ਉਸ ਤੋਂ ਬਾਅਦ ਉਹਦੀ ਜ਼ਮਾਨਤ ਹੁੰਦੀ ਹੈ, ਉਸ ਤੋਂ ਬਾਅਦ ਪੁਲਿਸ 'ਤੇ ਜਿਹੜੇ ਉਹ ਕੇਸ ਪਏ ਹੁੰਦੇ ਨੇ ਉਹਨਾਂ ਕਾਰਨ ਉਹ ਮਤਲਬ ਭਗੌੜਾ ਹੋ ਜਾਂਦਾ, ਉਹਨਾਂ ਦੇ ਤਰੀਕਾਂ ਤੋਂ ਭਗੌੜਾ ਹੋ ਜਾਂਦਾ। ਕੇਸ ਜਾਇਜ਼ ਸੀ ਤਾਂ ਜਾਇਜ਼ ਸੀ, ਕੇਸ ਨਜਾਇਜ਼ ਸੀਗਾ, ਇੱਟ ਰੋੜਾ ਚੱਲਦਾ ਪਿੰਡ ਦੇ ਵਿੱਚ, ਬਸ ਦੋਨਾਂ ਪਾਰਟੀਆਂ 'ਚ ਕਾਂਗਰਸ ਅਕਾਲੀ ਦਲ 'ਚ ਝਗੜਾ ਹੁੰਦਾ ਔਰ ਅਕਾਲੀ ਦਲ ਦਾ ਜਿਹੜਾ ਸਰਪੰਚ ਸੀਗਾ ਉਹ ਵੀ ਨਾਲ ਹੀ ਸੁੱਖੇ ਦੇ ਜੇਲ੍ਹ 'ਚ ਆਇਆ ਸੀਗਾ। ਹਾਂਜੀ। ਔਰ ਜਦੋਂ ਫਿਰ ਉਸ ਕੇਸ 'ਚੋਂ ਜ਼ਮਾਨਤ ਹੋ ਕੇ ਬਾਹਰ ਜਾਂਦਾ ਫਿਰ ਉਹ ਤਰੀਕਾਂ ਤੋਂ ਗੈਰ ਹਾਜ਼ਰ ਹੋਣ ਕਰਕੇ ਉਹਨੂੰ ਭਗੌੜਾ ਹੋਣਾ ਪੈਂਦਾ, ਫਿਰ ਗੈਂਗ ਵਾਰ ਸ਼ੁਰੂ ਹੁੰਦੀ ਆ, ਫਿਰ ਉਹੋ ਜਿਹੇ ਜੇਲ੍ਹ ਦੇ ਵਿੱਚ ਕੁਝ ਉੱਦਾਂ ਦੇ ਲੋਕਾਂ ਨਾਲ ਸੰਬੰਧ ਬਣ ਜਾਂਦੇ ਨੇ। ਫਿਰ ਸੁੱਖੇ ਨੂੰ ਕੁਝ ਲੋਕ ਜਿਹੜੇ ਨੇ ਉਹ ਵਰਤਣਾ ਸ਼ੁਰੂ ਕਰ ਦਿੰਦੇ ਨੇ, ਫਿਰ ਕੁਝ ਲੋਕ ਤੋਂ ਭਾਵ ਹੈ ਕਿ ਰਾਜਨੀਤਿਕ ਕੁਝ ਲੋਕ ਆਈਏ ਜਾਂ ਹੋਰ ਕੁਝ ਆਪਣੀਆਂ ਦੁਸ਼ਮਣੀਆਂ ਜਿਹੜੀਆਂ ਹੁੰਦੀਆਂ ਨੇ ਕੱਢਣ ਵਾਸਤੇ ਵਰਤਣਾ ਸ਼ੁਰੂ ਕਰ ਦਿੰਦੇ ਨੇ। ਫਿਰ ਬੰਦਾ ਜਦੋਂ ਭਗੌੜਾ ਹੋ ਜਾਂਦਾ ਵਾ, ਜਦੋਂ ਘਰੋਂ ਅਸੀਂ ਨਿਕਲ ਜਾਂਦੇ ਹਾਂ, ਲੋਕ ਆਪਣੀਆਂ ਦੁਸ਼ਮਣੀਆਂ ਕੱਢਣੀਆਂ ਸ਼ੁਰੂ ਕਰਦੇ ਨੇ। ਕੁਝ ਇਹ ਚੀਜ਼ਾਂ ਵਾ ਜਿਹੜੀਆਂ ਕਾਫੀ, ਉਹ ਚਲੋ ਸਾਰੀਆਂ ਤਾਂ ਮੈਂ ਸਾਹਮਣੇ ਨਹੀਂ ਕਰ ਸਕਦਾ, ਪਰ ਉਹਨਾਂ ਦੀ ਸੁੱਖੇ ਦੀ ਜ਼ਿੰਦਗੀ 'ਚ ਬੜੀਆਂ ਚੀਜ਼ਾਂ ਆਉਂਦੀਆਂ ਨੇ ਔਰ ਇਹਨਾਂ ਚੀਜ਼ਾਂ ਕਾਰਨ ਹੌਲੀ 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 ਫਿਰ ਉਹਦੀ ਸੁੱਖਾ ਕਾਲਵਾਂ ਦਾ ਕਿਸੇ ਨਾਲ ਪਿਆਰ ਵੀ ਹੋਇਆ,
कोई लड़की भी लाइफ चोदी चाहिए जिंदगी जो बदलनी चाहिए क्योंकि अक्सर जो बंदा प्यार च पैंदा है तो जरूर लाइफ नूं बदलने की कोशिश करता है। देखो इस चीज़ बारे तो चलो ज़्यादा मेरे ना कभी उन्होंने जिक्र नहीं किया क्योंकि मैनू भी जेल दे विच थोड़ा जा बड़े लोग इज्जत दे नाल चलो उत्थे विचरदे ही मेरे नाल ते अपनियां जिहड़ियां गल्लां ने ज़्यादा समा भी सानू मतलब कि बहुत घट मिलता ही तरीकां मेरिया भी बहुत ज़्यादा होंदिया ही सुखे दियाँ भी ज़्यादा सानू इस चीज़ बारे नहीं कभी उन्होंने गल की पर अक्सर वो अपनी जिंदगी दे जिहड़े उहदे मोड़ सीगे जां किदां किदां मतलब जिंदगी च मतलब कि इस लाइन च वड़िया और उस तो बाद ज़्यादा मेरे ना उन्हें यही गल्लां कीतियां लास्ट टाइम कि जदों वो दुखी सीगा अपनी जिंदगी तो जी जी अपनी लाइफ तो दुखी ही अपने भरा की चिंता कर रहा सीगा अपने माँ प्यो की चिंता कर रहा सीगा और उन्हें अपनी भी मौत का जो डर सीगा और उस समय वह अक्सर मैं क्या करता सी कि अगर रब ने मौका दिता तो मेरे आ केस मुक गए तो मैं अपनी जिंदगी बदल के एक आम चंगे शहरी दी इज्जत वाली जो इस वे जिस तरह की लाइफ तुसी जी रहे हो ऐसी लाइफ वो जीना चाहता बिल्कुल जी। इस सुखा कालवा की जो हिस्ट्री है क्योंकि शायद इन्नी फिराक दिली दे नाल खुल दिली दे नाल जिंदा दिली दे नाल और एडी दलेरी दे नाल कोई भी होर साथी या कोई भी होर उहदा दोस्त कोई रिश्तेदार कोई भैन भरा या उहदे नाल जेल दे विच समा बिता चुकिया कोई भी इंसान बेबाक अंदाज के नाल यह सच्चाई नहीं दस सकता क्योंकि वो मन च डर है कि अगर मैं सच्चाई दसागा तो कितने पुलिस के चक्कर च ना पै जावा या किसी होर चक्कर च ना पै जावा पर इस वेले साबका गैंगस्टर रहे और मौजूदा समाज सेवी नवतेज सिंह उर्फ गुगू डॉन गुगू डॉन के नाँ के नाल इन्हों पूरा विश्व जानता है। सो गुगू डॉन ने दसिया कि सुख कालवा के नाल उन्हों की मुलाकात किमें हुई किमें जिंदगी प्यार करने वाला इंसान से किमें एक मामूली जिहा झगड़ा उसकी जिंदगी बर्बाद कर बैठा जब उन्हें पहली बार जेल दिया सलाखों के पिछे या जेल के अंदर पैर धर लिया तो उत्थे जब उन्हें वक् वक् लोगों के नाल संपर्क दे विच आया तो उसकी उस जज्बातों का गुस्से का लोगों ने फायदा लिया किसी ने दुश्मनियाँ कढ़न वास्ते किसी ने राजनीतिक फायदे वास्ते किसी ने किसी तरह का उहदे कोलों फायदा लिया पुलिस ने भी ज्यादती की और उहदा हशरे होया कि सुखा कालवा आखिर अपने ही साथियों के हथों एक दिन गोली का शिकार हो गया इस फानी संसार नूं अलविदा कह गया। सो उम्मीद रखते हैं कि सुखा कालवा की बायोपिक आने तो पहला उहदी फिल्म आने तो पहला जो सच्चाई नवतेज सिंह गुगू ने तुहानूं दसी है ये शायद उस फिल्म के विच भी ना होवे तां तुसीं ये प्रोग्राम जरूर देखो और अपने बच्चों नूं अपने नौजवान वीरां नूं साथियों नूं भैन भरावां नूं उन्हां नूं अवेयर जरूर करो समय समय सिर अवेयर करना तुहाडा फर्ज बनता है नहीं तो इस तरह ना होवे कि तुहाडा ही कोशिश जिहड़ी है वह होवे नवतेज सिंह गुगू बनाउण दी समाज सेवी बनाउण दी अपने पुत्तर नूं पर उह बन जावे गुगू डॉन। कोशिश करो सुख कालवा ना बने सुख कोशिश करो किसी गलत रस्ते तो तुहाडा बच्चा ना चले अगर तुसी मानते हो चाहते हो कि तुहाडा बच्चा समाज दे विच इक इज्जतदार जिंदगी जीवे तो इस इंटरव्यू नूं जरूर देखियो और नवतेज सिंह गुगू इन्हों दे एक कीमती जिहड़े शब्द ने ये जो अल्फाज ने जो समाज नूं दिशा देने वाले ने नौजवानों नूं रस्ता दिखाने वाले ने ये जरूर सुनो। बहुत बहुत धन्यवाद नवतेज जी तुहाडा।